ਕਰਤਾਰ ਸਿੰਘ ਸਰਹੰਦ ਦਾ ਰਹਿਣ ਵਾਲਾ ਜੀ। ਮੈਨੂੰ ਕਈ ਸਾਲਾਂ ਤੋਂ ਬਾਬਾ ਸਿਰ ਦੀ ਟਿਕਟ ਦਿੱਤੀ। ਮੈਨੂੰ ਪਤਾ ਲੱਗਿਆ ਸਰਹੰਦ ਦੇ ਵਿੱਚ 22/11 ਨੂੰ ਸਰਹੰਦ ਦੇ ਵਿੱਚ ਕੈਂਪ ਲੱਗਿਆ। ਕੈਂਪ ਦੇ ਵਿੱਚ ਗਏ ਜੀ, ਉੱਥੇ ਵਧੀਆ ਸਹੂਲਤ ਨਾਲ ਸਾਡਾ ਚੈੱਕਅਪ ਕਰਿਆ। ਉਹਨਾਂ ਨੇ ਫਿਰ ਸਾਨੂੰ ਰਾਣਾ ਹੋਸਪਿਟਲ ਦੇ ਵਿੱਚ ਜੀ ਇਲਾਜ ਲਈ ਭੇਜਿਆ। ਉੱਥੇ ਸਾਡਾ ਵਧੀਆ ਇਲਾਜ ਕੀਤਾ। ਇੱਥੇ ਮੇਰਾ ਬਿਲਕੁਲ ਸਹੀ ਆਪਰੇਸ਼ਨ ਹੋਇਆ ਜੀ। ਹੁਣ ਸਾਨੂੰ ਛੁੱਟੀ ਦੇ ਦਿੱਤੀ। ਧੰਨਵਾਦ ਕਰਦੇ ਹਾਂ ਜੀ ਕੈਂਪ ਵਾਲਿਆਂ ਦਾ, ਸਾਰਿਆਂ ਦਾ, ਆਪਣੇ ਰਾਣਾ ਹੋਸਪਿਟਲ ਵਾਲਿਆਂ ਦਾ ਜੀ, ਜਿਹੜਾ ਇੰਨਾ ਵਧੀਆ ਕੰਮ ਕਰਦੇ ਆ। ਮੇਰਾ ਨਾਮ ਸੀਮਾ, ਮੈਂ ਨਾਭੇ ਤੋਂ ਹਾਂ ਜੀ। ਮੈਨੂੰ 11-12 ਸਾਲ ਹੋ ਗਏ ਨੇ ਜੀ। ਬਾਬਾ ਸੀਰ ਸੀ ਮੈਨੂੰ, ਮਤਲਬ ਉਹਦਾ ਦਵਾਈ ਦਵੂਈ ਖਾ ਰਹੇ ਸੀ, ਆਰਾਮ ਨਹੀਂ ਆਇਆ। ਹੁਣ ਆਪਰੇਸ਼ਨ ਕਿਸੇ ਰਿਸ਼ਤੇਦਾਰ ਨੇ ਦੱਸਿਆ ਵੀ ਉੱਥੇ ਕੰਮ ਲੱਗਦਾ ਸਰਹੰਦ ਵਿੱਚ, ਵੀ ਉੱਥੇ ਜਾਓ ਤੁਸੀਂ ਆਪਰੇਸ਼ਨ ਕਰਾਓ। ਕੰਮ ਵਿੱਚ ਆਏ ਉੱਥੋਂ ਤੋਂ ਸਾਨੂੰ ਰਾਣਾ ਹਸਪਤਾਲ 'ਚ ਭੇਜਤਾ। ਇੱਥੇ ਮੇਰਾ ਆਪਰੇਸ਼ਨ ਬਹੁਤ ਵਧੀਆ ਹੋ ਗਿਆ ਜੀ, ਮੈਨੂੰ ਦਵਾਈਆਂ ਫ੍ਰੀ ਮਿਲੀਆਂ ਨੇ, ਆਪਰੇਸ਼ਨ ਵਧੀਆ ਹੋ ਗਿਆ। ਮੈਂ ਧੰਨਵਾਦ ਕਰਦੀ। ਮੇਰਾ ਨਾਮ ਜੀ ਸੁਰਿੰਦਰ ਦੇਵੀ ਹੈ, ਮੈਂ ਨਾਭੇ ਦੀ ਰਹਿਣ ਵਾਲੀ ਹਾਂ। ਮੈਨੂੰ ਖਾਸੀ ਸਾਲਾਂ ਦੀ ਦਿੱਕਤ ਹੈ ਖਵਾਸੀ ਦੀ। ਮੈਨੂੰ ਪਤਾ ਲੱਗਾ ਸਰਹੰਦ ਵਿੱਚ ਕੈਂਪ ਲੱਗ ਰਿਹਾ ਸੀ ਜੀ, ਇੱਥੇ ਮੈਂ ਚੈੱਕ ਕਰਾਇਆ, ਮੈਨੂੰ ਰਾਣਾ ਹਸਪਤਾਲ 'ਚ ਭੇਜਤਾ। ਰਾਣਾ ਹਸਪਤਾਲ ਜੀ ਮੇਰਾ ਆਪਰੇਸ਼ਨ ਫ੍ਰੀ ਹੋਇਆ ਜੀ, ਦਵਾਈਆਂ ਫ੍ਰੀ ਦਿੱਤੀਆਂ, ਟੈਸਟ ਵੀ ਫ੍ਰੀ ਹੋਏ ਜੀ। ਜਿਵੇਂ ਬਹੁਤ ਧੰਨਵਾਦ ਕਰਦੀ ਹਾਂ, ਠੀਕ ਠਾਕ ਮੈਂ ਘਰ ਜਾ ਰਹੀ ਹਾਂ ਜੀ। ਮੇਰਾ ਨਾਮ ਧਰਮਵੀਰ ਸਿੰਘ ਹੈ, ਪਿੰਡ ਤਰਖਾਣ ਮਜਰਾ ਰਹਿਣ ਵਾਲਾ। ਅਤੇ ਮੈਨੂੰ ਕਈ ਚਿਰਾਂ ਤੋਂ ਬਾਬਾ ਸਿੰਘ ਦੀ ਦਿੱਕਤ ਸੀ। ਮੈਨੂੰ ਪਤਾ ਲੱਗਿਆ ਸਰਹੰਦ ਵਿੱਚ BGM ਕੈਂਪ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਮੈਨੂੰ ਰਾਣਾ ਹਸਪਤਾਲ ਵਿੱਚ ਚੈੱਕਅਪ ਵਾਸਤੇ ਭੇਜ ਦਿੱਤਾ। ਰਾਣਾ ਹੋਸਪਿਟਲ ਵਿੱਚ ਮੇਰਾ ਆਪਰੇਸ਼ਨ ਬਿਲਕੁਲ ਫ੍ਰੀ ਹੋ ਗਿਆ ਹੈ। BGM ਕੈਂਪਰ ਰਾਣਾ ਹੋਸਪਿਟਲ ਦਾ ਧੰਨਵਾਦ ਕਰਦਾ। ਮੈਂ ਗੁਰਮੇਲ ਸਿੰਘ, ਸਨ ਆਫ ਰਾਮ ਕਿਸ਼ਨ ਸਿੰਘ, ਵਾਸੀ ਖਮਾਣੋ, ਡਿਸਟ੍ਰਿਕਟ ਫਤਿਹਗੜ੍ਹ ਦਾ ਰਹਿਣ ਵਾਲਾ ਹਾਂ। ਮੈਨੂੰ ਪਾਇਲ ਦੀ 5-6 ਮਹੀਨੇ ਤੋਂ ਪ੍ਰੋਬਲਮ ਸੀ। ਮੈਨੂੰ ਪਤਾ ਲੱਗਿਆ ਕਿਉਂਕਿ ਮੇਰਾ ਭਾਣਜਾ, ਮੇਰੀ ਭੈਣ ਬਹਾਦਰਗੜ੍ਹ ਜਿਹੜੀ ਕਿ ਬਸੀ ਪਠਾਣਾ ਦੇ ਕੋਲ ਰਹਿ ਰਹੀ ਹੈ, ਉਹ ਤੋਂ ਪਤਾ ਲੱਗਿਆ ਵੀ ਇੱਥੇ ਕੈਂਪ ਲੱਗਦਾ ਹੈ। ਅਤੇ ਮੈਂ ਇਸ ਕੈਂਪ ਦੇ ਵਿੱਚ 22 ਨੂੰ ਆਇਆ। ਮੈਨੂੰ 29 ਨੂੰ, 29/11 ਨੂੰ ਓਪਰੇਸ਼ਨ ਦੀ ਡੇਟ ਦਿੱਤੀ ਗਈ ਅਤੇ ਮੇਰਾ ਓਪਰੇਸ਼ਨ ਬਹੁਤ ਸਕਸੈਸਫੁੱਲ ਹੋਇਆ। ਮੈਂ ਇਹਨਾਂ ਦੇ ਕੰਮ ਤੋਂ ਬੜਾ ਸੈਟਿਸਫਾਈਡ ਹਾਂ। ਮੈਂ ਚਾਹੁੰਦਾ ਹਾਂ ਪਰਮਾਤਮਾ ਕਰੇ ਇਸ ਹੋਸਪਿਟਲ ਨੂੰ ਦਿਨ ਦੁੱਗਣੀ ਅਤੇ ਰਾਤ ਚੁੱਗਣੀ ਤਰੱਕੀ ਕਰੇ, ਮੇਰੇ ਮਨ ਦੀ ਇਹੀ ਭਾਵਨਾ। ਰੀਸੈਂਟਲੀ ਮੈਨੂੰ ਪਤਾ ਲੱਗਿਆ ਸੀਗਾ ਕਿ ਵਿਸ਼ਵ ਜਾਗਰਤੀ ਮਿਸ਼ਨ ਵੱਲੋਂ ਇੱਕ ਕੈਂਪ ਚਲਾਇਆ ਜਾ ਰਿਹਾ ਜਿਹਦੇ ਵਿੱਚ ਕਿ ਬਾਬਾ ਸਿਰ ਦੇ ਅੱਖਾਂ ਦੇ ਲਾਈਕ ਪੇਸ਼ੈਂਟਸ ਨੂੰ ਫ੍ਰੀ ਆਫ ਕੋਸਟ ਜਿਹੜੇ ਕਿ ਲਾਈਕ ਕੈਂਪਸ ਆਪਰੇਸ਼ਨਸ ਪ੍ਰੋਵਾਈਡ ਕੀਤੇ ਜਾ ਰਹੇ ਨੇਗੇ। ਅਤੇ ਜਦੋਂ ਮੈਂ ਉੱਥੇ ਗਈ ਤਾਂ ਉੱਥੇ ਉਹਨਾਂ ਨੇ ਮੈਨੂੰ ਆਪਰੇਸ਼ਨ ਰਿਕਮੈਂਡ ਕੀਤਾ, ਅਤੇ ਉਸ ਤੋਂ ਬਾਅਦ ਮੈਨੂੰ ਰਾਣਾ ਹੋਸਪਿਟਲ ਦੇ ਵਿੱਚ ਰਿਕਮੈਂਡੇਸ਼ਨ ਦਿੱਤੀ ਕਿ ਜਿੱਥੇ ਜਾ ਕੇ ਮੈਂ ਆਪਣਾ ਆਪਰੇਸ਼ਨ ਕਰਵਾ ਸਕਦੀ ਹਾਂ। ਅਤੇ ਰੀਸੈਂਟਲੀ ਹੁਣ ਮੇਰਾ ਆਪਰੇਸ਼ਨ ਹੋਇਆ ਹੈਗਾ ਅਤੇ ਇੱਥੇ ਦੇ ਸਟਾਫ ਮੈਂਬਰਸ ਬਹੁਤ ਜ਼ਿਆਦਾ ਕੋਪਰੇਟਿਵ ਸੀਗੇ, ਬਾਕੀ ਪੇਸ਼ੈਂਟਸ ਵਾਂਗੂ ਮੇਰਾ ਧਿਆਨ ਰੱਖਿਆ ਗਿਆ। ਐਂਡ ਐਂਡ ਦੇ ਵਿੱਚ ਮੈਂ ਥੈਂਕ ਯੂ ਕਰਦੀ ਹਾਂ ਰਾਣਾ ਹੋਸਪਿਟਲ ਅਤੇ ਵਿਸ਼ਵ ਜਾਗਰਤੀ। ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੈਂ ਮਰਿੰਡੇ ਦੇ ਰਹਿਣ ਵਾਲੀ ਹਾਂ। ਮੈਨੂੰ ਬਾਬਾ ਸਿਰ ਦੀ 6-7 ਸਾਲ ਤੋਂ ਪ੍ਰੋਬਲਮ ਸੀਗੀ। ਮੈਨੂੰ ਪਤਾ ਲੱਗਿਆ ਕਿ ਸਰਹੰਦ ਵਿੱਚ BGM ਕੈਂਪ ਲੱਗੇ ਹੋਏ ਹੈ। ਮੈਂ ਕੈਂਪ ਵਿੱਚ ਚੈੱਕਅਪ ਕਰਾਉਣ ਗਈ ਅਤੇ ਉੱਥੇ ਉਹਨਾਂ ਨੇ ਮੈਨੂੰ ਰਾਣਾ ਹੋਸਪਿਟਲ ਵਿੱਚ ਆਪਰੇਸ਼ਨ ਵਾਸਤੇ ਭੇਜ ਦਿੱਤਾ। ਰਾਣਾ ਹੋਸਪਿਟਲ ਵਿੱਚ ਮੇਰਾ ਆਪਰੇਸ਼ਨ ਬਿਲਕੁਲ ਫ੍ਰੀ ਹੋ ਗਿਆ ਅਤੇ ਮੈਂ ਬਿਲਕੁਲ ਠੀਕ ਹੋ ਕੇ ਘਰ ਜਾ ਰਹੀ ਹਾਂ। ਇੱਥੇ ਦੇ ਸਟਾਫ ਨੇ ਮੇਰਾ ਬਹੁਤ ਧਿਆਨ ਰੱਖਿਆ ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ।